ਲਹਿੰਦੇ ਪੰਜਾਬ ਤੋਂ ਮੈਂ ਤੁਹਾਡਾ ਹੋਸਟ ਮਹਿਰ ਵਕਾਰ ਅਨਵਰ ਲਹਿੰਦੇ ਪੰਜਾਬ ਦੇ ਵਿੱਚ ਇਸ ਵੇਲੇ ਮੌਜੂਦ ਆ। ਬਰਕਤਾਂ ਵਾਲਾ, ਨੇਮਤਾਂ ਵਾਲਾ ਜਿਹੜਾ ਮਾਹਿਰ ਰਮਜ਼ਾਨ ਦਾ ਮੁਕੱਦਸ ਮਹੀਨਾ ਸ਼ੁਰੂ ਹੋਇਆ ਹੈ, ਇਹਦੇ ਵਿੱਚ ਇੱਕ ਜਿਹੜਾ ਪੰਜਾਬ ਦਾ ਪੁਰਾਣਾ ਰਵਾਇਤ ਦਾ ਹਿੱਸਾ ਹੈ ਉਹ ਤੁਹਾਨੂੰ ਅੱਜ ਵਹਾਵਣਾ ਹੈ ਕਿ ਕਿਸ ਤਰ੍ਹਾਂ ਅੱਲਾ ਫਸਾਇਆ ਨਾਮ ਦਾ ਮਲੰਗ ਗਲੀਆਂ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਨੇਕੀਆਂ ਸਮੇਟਦਾ ਪਿਆ। ਜੀ ਅੱਲਾ ਸਾਹਿਬ ਭਾਈ ਦੱਸੋ ਇਹ ਕਿਸ ਤਰ੍ਹਾਂ ਖਿਆਲ ਤੁਹਾਡੇ ਦਿਮਾਗ ਦੇ ਵਿੱਚ ਆਇਆ ਤੇ ਜਿਹੜਾ ਕੰਮ ਹੈ ਕਿਸ ਤਰ੍ਹਾਂ ਤੁਸੀਂ ਕੀਤਾ ਹੈ? जी भाजी मैं नेकी कर रहा। मैं पहले रोजे तो शुरू होना ते 30वें रोजे तक मैं ए पीपा खड़काना। लोग मेरी आवाज़ नाल उठ पैंदे ने। अगर जेड़े बंदे नूं नहीं जाग आंदी मैं पीपा खड़काना मेरे पीपे की आवाज़ नाल उठ पैंदे ने। उनदा मैनूं भी अजर मिलदा है ते वो लोग रोज़ा रखते ने उन्हां नूं भी अजर मिलदा है। किस तरह आवाज़ लांदे जरा दसो हां ला के। ये इस तरह आवाज़ लाने आ, रोजेदारो अल्लाह नबी दे प्यारो जन्नत दे हकदारो उठो, सहरी का वक्त शुरू हो चुका है, सहरी का इंतजाम करे। जी तुसी वेख्या किस तरह इत्थे जेड़ा अल्लाह फसाया पीपा वजादा पिया, लोकां नूं उठादा पिया। शहरी दा टाइम है ते जेड़ियां नेकियां ने ਉਹ ਸਮੇਟਦਾ ਪਿਆ ਤੇ ਸ਼ਹਿਰੀ ਵੀ ਇੱਥੇ ਜਿਹੜੇ ਨੇ ਖੜੇ ਹੋਏ ਨੇ ਸ਼ਹਿਰੀ ਦੇ ਵਾਸਤੇ ਇਹਨਾਂ ਦੀ ਆਵਾਜ਼ ਸੁਣ ਕੇ ਆਏ ਨੇ। ਜੀ ਦੱਸੋ ਇਹ ਜਿਹੜਾ ਕੰਮ ਹੈ ਪੁਰਾਣੀ ਰਵਾਇਤ ਹੈ ਕਿਸ ਤਰ੍ਹਾਂ ਜਿਹੜਾ ਹੈ ਨਾ ਇਹ ਦੁਬਾਰਾ ਤੋਂ ਬਹਾਲ ਹੁੰਦਾ ਪਿਆ? हाँ ये बहुत अच्छा तरीका है जी, ये बहुत सदियां पुराना तरीका है। ये सारी रवायात जैसे जिस तरह वक्त जदीद आंदा चला गया वैसे वैसे रवायात खत्म होंदे जा रही सन। ये सानू इस चीज़ दी बड़ी सहूलत है, मोबाइल दा दौर आ गया। जैसे अलार्म लगा के बाद असीं सौ जाने आ, नहीं पता चलता लड़का आंदा है दरवाजे के अपना पीपा खड़कांदा है और उस नाल सानू इस चीज़ दी बड़ी सहूलत है। और शुक्रिया ਜੀ ਤੁਸੀਂ ਵੇਖਿਆ ਕਿਸ ਤਰ੍ਹਾਂ ਇਹ ਜਿਹੜੀ ਰਵਾਇਤ ਤੇ ਪੀਪਾ ਖੜਕਾਉਣ ਵਾਲੀ ਸਦੀਆਂ ਤੋਂ ਚੱਲੀ ਆਂਦੀ ਪਈ ਹੈ, ਲੇਕਿਨ ਜਿਵੇਂ ਜਿਵੇਂ ਜਦੀਦ ਦੌਰ ਜਿਹੜਾ ਆਂਦਾ ਪਿਆ ਮੋਬਾਈਲ ਵਾਲਾ ਉਹਨੇ ਜਿਹੜੀਆਂ ਪੁਰਾਣੀਆਂ ਰਵਾਇਤ ਨੇ ਇਹਨਾਂ ਨੂੰ ਖਤਮ ਕਰ ਦਿੱਤਾ ਹੈ। ਲੇਕਿਨ ਇਹ ਜਿਹੜਾ ਅੱਲਾ ਫਸਾਇਆ ਹੈ ਇਹਨੇ ਦੁਬਾਰਾ ਤੋਂ ਇਹ ਜਿਹੜੀ ਰਵਾਇਤ ਹੈ ਇਹਨੂੰ ਜ਼ਿੰਦਾ ਕੀਤਾ ਹੈ ਤੇ ਆ ਜਿਹੜਾ ਪੀਪਾ ਹੈ ਸਹਿਰੀ ਦੇ ਟਾਈਮ ਤੋਂ ਜਿਹੜਾ ਇਹ ਸ਼ੁਰੂ ਕਰਦਾ ਪਹਿਲੇ ਰੋਜ਼ੇ ਤੋਂ ਲੈ ਕੇ 30ਵੇਂ ਰੋਜ਼ੇ ਤੱਕ ਇਸੇ ਤਰ੍ਹਾਂ ਹੀ ਪੀਪਾ ਖੜਕਾਉਂਦਾ ਹੈ, ਆਵਾਜ਼ਾਂ ਲਾਉਂਦਾ ਹੈ। ਅੱਲਾ ਨਬੀ ਦੇ ਪਿਆਰਿਓ ਸਹਿਰੀ ਦਾ ਟਾਈਮ ਹੋ ਗਿਆ, ਉੱਠ ਪਵੋ, ਰੋਜ਼ੇ ਰੱਖ ਲਵੋ ਤੇ ਜਿਹੜੀਆਂ ਨੇਕੀਆਂ ਨੇ ਉਹ ਸਮੇਟਦਾ ਪਿਆ ਤੇ ਲਹਿੰਦੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਵਿਰਸਾ ਹੈ ਉਹ ਦੁਬਾਰਾ ਤੋਂ ਫਿਰ ਜ਼ਿੰਦਾ ਹੁੰਦਾ ਪਿਆ। ਲੇਕਿਨ ਜਿਹੜਾ ਮੋਬਾਈਲਾਂ ਦਾ ਜਦੀਦ ਦੌਰ ਆਇਆ ਹੈ ਉਹਨੇ ਇਸ ਤਰ੍ਹਾਂ ਦਾ ਜਿਹੜਾ ਵਿਰਸਾ ਹੈ ਉਹਨੂੰ ਖਤਮ ਕਰ ਦਿੱਤਾ ਹੈ। ਅੱਜ ਦੇ ਪ੍ਰੋਗਰਾਮ ਤੋਂ ਮੈਨੂੰ ਦਿਓ ਇਜਾਜ਼ਤ, ਇੱਕ ਨਵੇਂ ਪ੍ਰੋਗਰਾਮ ਦੇ ਨਾਲ ਤੁਹਾਡੇ ਨਾਲ ਫਿਰ ਹੋਵੇ ਦੀ ਮੁਲਾਕਾਤ, ਉਦੋਂ ਤੱਕ ਅੱਲਾ ਨਿਗਹਿਬਾਨ।